देश विदेशों में जीवन पंजाबी चैनल देख रहे सारे ही दर्शकों का स्वागत है तुहाडे अपने प्रोग्राम खोज दर्पण सांझ विचारां दे विच। दोस्तों तुसीं इस प्रोग्राम नूं बहुत ही प्यार अदब ते सत्कार दे नाल आनंद मानते हो। तुहाडे वल्लों आए हुए फोन कॉल सानूं होर उत्साह करते हैं, असीं इस प्रोग्राम नूं होर बेहतर बनाईए। इस असीस दे सदका, इस उत्साह दे सदका साडी वी निरंतर कोशिश रहिंदी है कि इस प्रोग्राम दे विच ओह विशे ओह मेहमान तुहाडे रूबरू करिए जिन्हां ने कुछ अपने जीवन विच खटिया है, जिन्हां ने समाज वास्ते कुछ कार्य किया है। तो अज तुहानूं दस्सण विच इह माण महसूस करांगा, साडे इस प्रोग्राम नूं बहुतात गिनती विच नौजवान जदों वेखदे ने ते सानूं फोन कॉल्स करदे ने वी तुहाडे प्रोग्राम दे जरिए सानूं अपने विरसे नाल रूबरू होण दा मौका मिलिया है। दोस्तों अज इस प्रोग्राम खोज दर्पण विच अज दा साडा विशा है जो पिछले एपीसोड में शुरू किया, सिख संपर्दावां तो लैके सिंह सभा लैर तक किहड़े किहड़े कार्ज सिख पंथ वल्लों किए जा रहे सन, तो अज साडे इस प्रोग्राम में जुड़ चुके हैं साडे अति सत्कारयोग भाई साहब भाई जगजीत सिंह दोदे। स्वागत जी, आ कहने फतेह अर्ज करते हैं जी। वाहिगुरु जी का खालसा, वाहिगुरु जी की फतेह। दुद्ध साहब एक बड़ा प्यारा बचन है सतगुरों का, जो असी गुरु घर बचन सुनते हाँ सतगुरु पातशाह के बचन की उपमा की जाती है, मारिया सिक्का जगत विच नानक निर्मल पंथ चलाया। पंथ चलाने की गल की जाती है गुरु पातशाह के वलों, परंतु जो असी अज समाज वेखते हाँ अज काफ़ी पंथक धिर का बोलबाला है, ये पंथ तो पंथक धिर का निर्माण किवें हो गया? मारिया सिक्का जगत विच नानक निर्मल पंथ चलाया। गुरु नानक साहिब पातशाह जी ने निर्मल पंथ की नींह रखी सी, ते 243 साल का समा ला के भाव के गुरु गोबिंद सिंह पातशाह जी के ज्योति जोत समाउन तक इस निर्मल पंथ दीयां नीहां मजबूत करके उस दे उपर विशाल आकार दा खालसा पंथ रूपी महल उसार दिता, जिस ने कि दुनिया के अंदर जो प्राप्तियां कीतियां मुठ्ठी भर खालसे पंथ ने इत्थे बड़े बड़े हैंकड़बाज अखवाउंदियां हकूमतां नूं नत्थ पा दित्ती, ते इत्थों दे समाज दे विच आ चुकी गिरावट नूं बड़ी वड्डी जदोजहद तों बाहर जिहड़ा है हूंज के बाहर सुटिया, जिहड़ी इत्थे कैरता आई सी उस दा नाश कीता, भाव के ये गुरु नानक साहिब पातशाह जी द्वारा आरंभ की क्रांतिकारी विचारधारा जिहड़ी आ ਇਹ ਉਦੋਂ ਹੀ ਬਹੁਤੀਆਂ ਪ੍ਰਾਪਤੀਆਂ ਕਰ ਸਕੀ ਆ ਜਦੋਂ ਇਹ ਖਾਲਸਾ ਪੰਥ ਦੇ ਰੂਪ ਵਿੱਚ ਜਾਂ ਨਿਰਮਲ ਪੰਥ ਦੇ ਰੂਪ ਵਿੱਚ, ਕਿਉਂਕਿ ਨਿਰਮਲ ਪੰਥ ਤੋਂ ਹੀ ਖਾਲਸਾ ਪੰਥ ਬਣਿਆ ਹੈ। ਇਹਨਾਂ ਦੋਨਾਂ ਸ਼ਬਦਾਂ ਦੇ ਵਿੱਚ ਕੋਈ ਭੇਦ ਨਹੀਂ ਗਾ, ਕੇਵਲ ਇੱਕ ਹੀ ਹੈ। ਬਿਲਕੁਲ ਜੀ। ਇਹ ਦੋਸਤ ਸਾਹਿਬ ਜਦੋਂ ਅਸੀਂ ਵੇਖਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੀ ਸੱਚ ਦੀ ਗੱਲ ਪੂਰੇ ਸਮਾਜ ਵਿੱਚ ਹੋਣ ਲੱਗ ਗਈ ਹੈ, ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦੌਰਾਨ ਜਾਂ ਉਹਨਾਂ ਤੋਂ ਬਾਅਦ ਕਾਫੀ ਸੰਪਰਦਾਵਾਂ ਦਾ ਵੀ ਬੋਲਬਾਲਾ ਰਿਹਾ, ਸੰਪਰਦਾਵਾਂ ਨੇ ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਸੀ ਬਾਖੂਬੀ ਢੰਗ ਨਾਲ ਕੀਤੀ। ਸੰਪਰਦਾਵਾਂ ਅਤੇ ਕਾਰਜ ਤੋਂ ਇੱਕਦਮ ਬਾਅਦ ਸਿੰਘ ਸਭਾ ਲੈਣ ਦੀ ਉਪਜ ਪੈਦਾ ਹੁੰਦੀ ਹੈ, ਕੀ ਸੰਪਰਦਾਵਾਂ ਉਹ ਕਾਰਜ ਨਹੀਂ ਸਨ ਕਰ ਰਹੀਆਂ ਜਾਂ ਫਿਰ ਸੰਪਰਦਾਵਾਂ ਸਿਧਾਂਤ ਵਿੱਚ ਪੂਰੀਆਂ ਨਹੀਂ ਉਤਰੀਆਂ ਕਿ ਸਿੰਘ ਸਭਾ ਲਹਿਰ ਦਾ ਜਨਮ ਹੋਇਆ? ਬਿਲਕੁਲ ਨਹੀਂ ਜੀ, ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕ ਗੁਰੂ ਦਾ ਸਿਧਾਂਤ ਸੀ ਗੁਰਬਾਣੀ ਦੇ ਅੰਦਰ, ਅਤੇ ਖਾਲਸਾ ਪੰਥ ਜਦੋਂ ਸੰਕਟ ਦੇ ਵਿੱਚ ਸੀ ਉਹਨਾਂ ਸਮਿਆਂ ਦੇ ਵਿੱਚ ਸੰਪਰਦਾਵਾਂ ਨੇ ਆਪਣਾ ਰੋਲ ਬਾਖੂਬੀ ਨਿਭਾਇਆ ਹੈ ਜੀ। ਕੋਈ ਚੰਗੇ ਕਾਰਜ ਕੀਤੇ ਆ ਸ਼ਲਾਘਾ ਕਰਨੀ ਬਣਦੀ ਆ, ਪਰ ਸਮੇਂ ਦੇ ਨਾਲ ਇਹਨਾਂ ਸੰਪਰਦਾਵਾਂ ਦੇ ਵਿੱਚ ਐਸੀ ਗਿਰਾਵਟ ਆਈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਮੂਲ ਸਿਧਾਂਤ ਦੇ ਨਾਲੋਂ ਟੁੱਟ ਕੇ ਵਿਪਰਵਾਦੀ ਖਾਰੇ ਸਾਗਰ ਦੇ ਵਿੱਚ ਇਹਨਾਂ ਦਾ ਜਾਣਾ ਆਰੰਭ ਹੋ ਗਿਆ, ਭਾਵ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਤੋਂ ਟੁੱਟ ਕੇ ਹੋਰਨਾਂ ਵਿਚਾਰਧਾਰਾ ਨੂੰ ਅਪਣਾਉਣ ਦਾ ਜਿਹੜਾ ਹੈ ਇਹਨਾਂ ਵੱਲੋਂ ਯਤਨ ਕੀਤਾ ਜਾਂਦਾ ਰਿਹਾ, ਕਿਉਂਕਿ ਜੇ ਗੁਰਮਤਿ ਦੀ ਨਿਰੋਲ ਵਿਚਾਰਧਾਰਾ ਨੂੰ ਅਪਣਾਉਂਦੇ ਸਨ ਤਾਂ ਇਹਨਾਂ ਦਾ ਡੇਰਿਆਂ ਤੋਂ ਹਲਵਾ ਮੰਡਾ ਜਿਹੜਾ ਉਹ ਪੂਰੀ ਤਰ੍ਹਾਂ ਨਹੀਂ ਸੀ ਚੱਲਦਾ, ਭਾਵ ਕਿ ਆਪਣੇ ਆਪ ਨੂੰ ਦੇਹਧਾਰੀਆਂ ਦੇ ਰੂਪ ਵਿੱਚ ਜਾਂ ਡੇਰਿਆਂ ਦੇ ਮੁਖੀਆਂ ਦੇ ਰੂਪ ਵਿੱਚ ਇਹਨਾਂ ਨੇ ਕੁਝ ਐਸਾ ਸਮਾਜ ਦੇ ਅੰਦਰ ਕਰਨਾ ਸ਼ੁਰੂ ਕਰ ਦਿੱਤਾ ਜਿਹੜਾ ਕਿ ਗੁਰਬਾਣੀ ਅਤੇ ਰਹਿਤ ਮਰਜ਼ਾਦਾ ਦੀ ਕਸਵੱਟੀ 'ਤੇ ਖਰਾ ਨਹੀਂ ਸੀ ਉਤਰਦਾ। ਜੇ ਸਿੰਘ ਸਭਾ ਦੀ ਗੱਲ ਕੀਤੀ ਜਾਵੇ, ਕੀ ਸਿੰਘ ਸਭਾ ਲਹਿਰ ਨੇ ਇਹੋ ਜਿਹਾ ਕੋਈ ਕਾਰਜ ਕੀਤਾ ਜਿਹੜਾ ਗੁਰਬਾਣੀ ਸੀ ਕਸਵੱਟੀ 'ਤੇ ਪੂਰਾ ਉਤਰਦਾ ਜਾਂ ਫਿਰ ਗੁਰਮਤਿ ਸਿਧਾਂਤਾਂ ਦੀ ਗੱਲ ਕੀਤੀ ਜਾ ਸਕੇ? ਦੇਖੋ ਜੀ, ਜਦੋਂ ਆਪਾਂ ਸਿੰਘ ਸਭਾ ਲਹਿਰ ਦੀ ਗੱਲ ਕਰਾਂਗੇ ਉਸ ਤੋਂ ਪਹਿਲਾਂ ਆਪਾਂ ਨੂੰ ਆਪਣੇ ਸਮੇਂ ਦੇ ਵਿੱਚ ਬਹੁਤ ਸਾਰੇ ਕਾਰਜ ਕਰਨ ਵਾਲੀ ਸ਼ਖਸੀਅਤ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਵਿਖਿਆਨ ਥੋੜ੍ਹਾ ਜਿਹਾ ਕਰਨਾ ਪਵੇਗਾ। ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹਾਂ ਤਾਂ ਵਿਦਵਾਨਾਂ ਦੇ ਅੰਕੜੇ ਦੱਸਦੇ ਨੇ ਕਿ ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਆ 1 ਕਰੋੜ ਸੀ ਜੀ। 1 ਕਰੋੜ ਗਿਣਤੀ ਸੀ, ਅਤੇ ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅੱਖਾਂ ਮੀਟੀਆਂ ਇਸ ਸੰਸਾਰ ਤੋਂ ਅਣਦੱਸੇ ਸੰਸਾਰ ਦੇ ਵਿੱਚ ਚਲੇ ਗਏ ਅਤੇ ਇੱਕ ਵਿਦਵਾਨ ਸੱਜਣ ਉਹਨਾਂ ਦੀ ਕਬਰ 'ਤੇ ਉਹਨਾਂ ਦੀ ਮੜੀ ਬਲਦੀ 'ਤੇ ਖੜ ਕੇ ਕਹਿੰਦਾ, ਇਕੱਲਾ ਸ਼ੇਰਨੀ ਚਿਖਾ ਦੇ ਵਿੱਚ ਸੜਿਆ, ਸੜਗੀ ਨਾਲ ਤਕਦੀਰ ਪੰਜਾਬੀਆਂ ਦੀ,
ਇਹ ਤਕਦੀਰ ਪੰਜਾਬੀਆਂ ਦੀ ਕਿਵੇਂ ਸੜਦੀ ਹੈ ਜੀ? ਜਿਹੜਾ 1 ਕਰੋੜ ਸਿੱਖ ਸੀ ਨਾਨਕ ਨਾਮ ਲੇਵਾ, ਉਹਨਾਂ ਨੂੰ ਹੁਣ ਕੈਚ ਕਰਨ ਵਾਸਤੇ, ਉਹਨਾਂ ਨੂੰ ਸਿੱਖੀ ਦੇ ਨਾਲੋਂ ਤੋੜਨ ਵਾਸਤੇ ਬੜੀਆਂ ਚਾਲਾਂ ਚੱਲੀਆਂ ਗਈਆਂ। ਉਹ ਲੋਕ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੱਡਿਆਂ ਅਹੁਦਿਆਂ 'ਤੇ ਬਿਰਾਜਮਾਨ ਸਨ, ਵੱਡੀਆਂ ਕੁਰਸੀਆਂ ਦਾ ਆਨੰਦ ਮਾਣ ਰਹੇ ਸਨ, ਪਰ ਉਹਨਾਂ ਨੇ ਇਸ ਰਾਜ ਦੇ ਮਹਿਲ ਨੂੰ ਬਿਲਕੁਲ ਨੇਸ਼ਤੋ ਨਾਬੂਦ ਕਰਨ ਵਾਸਤੇ ਇਸ ਮਹਿਲ ਦੀਆਂ ਆਪਣੇ ਨੀਹਾਂ ਦੇ ਵਿੱਚੋਂ ਇਕੱਲੀ ਇਕੱਲੀ ਇੱਟ ਕਰਕੇ ਕੱਢਣੀ ਸ਼ੁਰੂ ਕਰ ਦਿੱਤੀ। ਮੇਰਾ ਕਹਿਣ ਤੋਂ ਭਾਵ ਕਿ ਮਹਾਰਾਜਾ ਰਣਜੀਤ ਸਿੰਘ ਦੇ ਅੱਖਾਂ ਮੀਟਣ ਤੋਂ ਬਾਅਦ ਇਸ ਰਾਜ ਘਰਾਣੇ ਦੇ ਅੰਦਰ ਹਰ ਚੜ੍ਹਦੇ ਸੂਰਜ ਦੇ ਨਾਲ ਨਿੱਤ ਕੋਈ ਨਾ ਕੋਈ ਕਤਲ ਹੋਣਾ ਸ਼ੁਰੂ ਹੋ ਗਿਆ। ਜਿੰਨੇ ਵੀ ਉੱਤਰਾਧਿਕਾਰੀ ਬਣਦੇ ਲਾਇਕ ਸਨ, ਜਿਨ੍ਹਾਂ ਨੇ ਬਣਨਾ ਸੀ, ਉਹਨਾਂ ਦਾ ਵਾਰ ਵਾਰ ਕਤਲੇਆਮ ਕੀਤਾ ਗਿਆ ਅਤੇ ਇੱਕ ਕਤਲਾਂ ਦੀ ਹਨੇਰੀ ਆ ਗਈ ਜੀ। ਉਹਨਾਂ ਕਤਲਾਂ ਤੋਂ ਬਾਅਦ ਇਹ ਸਿੱਖ ਰਾਜ ਜਿਹੜਾ ਹੈ ਉਹ ਆਪਣਿਆਂ ਵੱਲੋਂ, ਆਪਣਿਆਂ ਨੇ ਜਤਨੀ ਇਸ ਤਰ੍ਹਾਂ ਦੇ ਕੀਤੇ ਲੜਾਈਆਂ ਦੇ ਵਿੱਚ ਹਾਰ, ਅੰਗਰੇਜ਼ਾਂ ਨੂੰ ਜਿਹੜਾ ਕਿ ਹਿੰਦੁਸਤਾਨ ਦੇ ਅੰਦਰ 200 ਸਾਲ ਰਾਜ ਕਰਕੇ ਜਾਂਦਾ ਹੈ ਔਰ ਉਸਦੇ ਕਬਜ਼ੇ ਦੇ ਵਿੱਚ ਸਭ ਤੋਂ ਬਾਅਦ ਪੰਜਾਬ ਦੀ ਧਰਤੀ ਆਉਂਦੀ ਹੈ, ਉਹ ਪੰਜਾਬ ਦੀ ਧਰਤੀ ਨੂੰ ਹਰ ਤਰੀਕੇ ਦੇ ਨਾਲ ਪੂਰੀ ਤਰ੍ਹਾਂ ਆਪਣੀ ਮੁੱਠੀ ਦੇ ਵਿੱਚ ਕਾਬਜ ਕਰਨਾ ਚਾਹੁੰਦਾ ਸੀ ਅਤੇ ਉਸਨੇ ਹਰ ਹੀਲਾ ਵਰਤਿਆ ਅਤੇ ਗਦਾਰਾਂ ਨੇ ਆਪਣੀ ਗਦਾਰੀ ਦਾ ਸਬੂਤ ਦਿੰਦਿਆਂ ਇਹ ਜਿਹੜਾ ਖਾਲਸਾ ਰਾਜ ਸੀ ਬੜੀਆਂ ਭਾਰੀ ਮੁਸ਼ਕਤ ਤੋਂ ਬਾਅਦ ਕਾਇਮ ਹੋਇਆ ਸੀ ਉਹ ਪੂਰੀ ਤਰ੍ਹਾਂ ਅੰਗਰੇਜ਼ਾਂ ਦੇ ਅਧੀਨ ਹੋ ਗਿਆ। ਅਤੇ ਅਧੀਨ ਹੋਣ ਤੋਂ ਬਾਅਦ ਜੀ ਇੱਥੇ ਵਾਪਰਦਾ ਕੀ ਹੈ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ ਕਿ 1 ਕਰੋੜ ਸਿੱਖਾਂ ਦੀ ਗਿਣਤੀ ਸੀ, ਪਰ ਵਿਦੇਸ਼ ਤੋਂ ਆਏ ਅੰਗਰੇਜ਼ ਮਿਸ਼ਨਰੀਆਂ ਨੇ ਜਿਨ੍ਹਾਂ ਨੂੰ ਸਰਕਾਰ ਦੀ ਸਰਪ੍ਰਸਤੀ ਪ੍ਰਾਪਤ ਸੀ, ਉਹਨਾਂ ਨੇ ਇੰਨੇ ਯਤਨ ਕੀਤੇ, ਇੱਥੋਂ ਤੱਕ ਕਿ ਜਦੋਂ ਪੂਰੀ ਤਰ੍ਹਾਂ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ, ਈਸਾਈ ਮਿਸ਼ਨਰੀਆਂ ਨੂੰ ਇੰਨੀ ਖੁੱਲ੍ਹ ਦੇ ਦਿੱਤੀ ਗਈ ਕਿ ਜਿਹੜੀ ਗਿਣਤੀ ਸਾਡੀ 1 ਕਰੋੜ ਦੇ ਲਗਭਗ ਸੀ ਉਹ ਗਿਣਤੀ ਜੀ 1881 ਤੱਕ 18,53,57,000 ਕੁਝ ਰਹਿ ਗਈ। ਤੁਸੀਂ ਦੇਖੋ ਕਿੱਡੀ ਵੱਡੀ ਗਿਰਾਵਟ ਆਈ। ਈਸਾਈ ਮਿਸ਼ਨਰੀਆਂ ਦਾ ਪ੍ਰਚਾਰ ਇੰਨੇ ਵੱਡੇ ਪੱਧਰ 'ਤੇ ਕੀਤਾ ਗਿਆ, ਲੋਕਾਂ ਨੂੰ ਆਰਥਿਕ ਸਹੂਲਤਾਂ ਦਿੱਤੀਆਂ ਗਈਆਂ, ਲੋਕਾਂ ਦੀ ਆਰਥਿਕ ਪੱਖ ਤੋਂ ਮਦਦ ਕੀਤੀ ਗਈ ਅਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਗਿਆਨ ਤੋਂ ਜਿਹੜੀ ਲੁਕਾਈ ਸੀ ਜਿਸ ਨੇ ਬਿਲਕੁਲ ਆਪਣੇ ਆਪ ਨੂੰ ਵੀ ਹੋਣਾ ਰੱਖਿਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕਣਾ ਚਾਹਾਂਗਾ ਦੋਦੇ ਸਾਹਿਬ, ਤੁਸੀਂ ਆਖਿਆ ਕਿ ਆਰਥਿਕ ਪੱਖੋਂ ਮਦਦ ਕੀਤੀ ਗਈ, ਪਰੰਤੂ ਸੋਚਣ ਵਾਲੀ ਗੱਲ ਹੈ ਜਿਹੜੇ ਕਾਫੀ ਚਿਰਾਂ ਤੋਂ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਜੀਵਨ ਵਿੱਚ ਅਪਣਾਇਆ ਹੋਵੇ, ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨਾਲ ਆਪਣੇ ਆਪ ਨੂੰ ਸਮਰਪਿਤ ਕੀਤਾ ਹੋਵੇ, ਉਹ ਇੱਕੋਦਮ ਹੀ ਲੋਕ ਕਿਵੇਂ ਚੇਂਜ ਹੋ ਗਏ ਕੇਵਲ 4 ਟਕਿਆਂ ਦੀ ਖਾਤਰ? ਵੇਖੋ ਜੀ, ਸਿੱਖ ਧਰਮ ਤਾਂ ਉਹ ਧਰਮ ਸੀ ਜਿਸ ਨੇ ਸਭ ਕੁਛ ਆਪਣਾ ਨਿਸ਼ਾਵਰ ਕਰ ਦਿੱਤਾ ਪਰ ਵਿਕੇ ਨਹੀਂ। ਪਰ ਇੱਕ ਐਸਾ ਤੂਫਾਨ ਆਇਆ, ਇੱਕ ਨਵੀਂ ਤਕਨੀਕ ਦੇ ਨਾਲ ਪ੍ਰਚਾਰ ਇਸ ਤਰ੍ਹਾਂ ਦਾ ਇਸ ਧਰਤੀ 'ਤੇ ਪੰਜਾਬ ਦੀ 'ਤੇ ਕੀਤਾ ਗਿਆ ਜਿਹਦੇ ਨਾਲ ਕਿ ਲੋਕਾਂ ਨੇ ਸੋਚਿਆ ਕਿ ਸਾਡੇ ਮਸਲਿਆਂ ਦਾ ਹੱਲ ਹੁੰਦਾ ਹੈ, ਕਿਉਂਕਿ ਪਦਾਰਥਵਾਦ ਦੀ ਦੌੜ ਜਿਹੜੀ ਹੈ ਜਦੋਂ ਮਨੁੱਖ ਨੂੰ ਲੱਗ ਜਾਵੇ ਫਿਰ ਮਨੁੱਖ ਜਿਹੜਾ ਆਪਣੇ ਸਵਾਰਥ ਦੇ ਵਿੱਚ ਅੰਨਾ ਹੋਇਆ ਸਿਧਾਂਤਾਂ ਨੂੰ ਲੱਤ ਮਾਰ ਦਿੰਦਾ ਹੈ ਜੀ। ਅਤੇ ਇਸੇ ਦਾ ਸਿੱਟਾ ਹੈ ਕਿ ਅੰਗਰੇਜ਼ਾਂ ਵੱਲੋਂ ਆਖਰੀ ਹੰਬਲਾ ਜਿਹੜਾ ਹੈ ਨਾ ਮਾਰਨਾ ਬਾਕੀ ਸੀ, ਇੱਥੋਂ ਦੀ ਜਿਹੜੀ ਸਾਡੀ ਕੌਮ ਸੀ ਸਿੱਖ ਕੌਮ ਉਸ ਨੂੰ ਬਿਲਕੁਲ ਖਤਮ ਕਰਨ ਵਾਸਤੇ, ਕਿਉਂਕਿ ਵੈਸੇ ਤਾਂ ਬਹੁਤ ਸਾਰੇ ਲੋਕ ਸਨ ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਸਨ ਪਰ ਸਿਧਾਂਤਕ ਪੱਖੋਂ ਉਹਨਾਂ ਦੇ ਜੀਵਨ ਵਿੱਚ ਇੰਨੀ ਗਿਰਾਵਟ ਆ ਚੁੱਕੀ ਸੀ ਕਿ ਕੇਵਲ ਉਹ ਸ਼ਕਲੋਂ ਹੀ ਸਿੱਖ ਲੱਗਦੇ ਸੀ, ਉਹਨਾਂ ਦੇ ਕੰਮ ਜਿਹੜੇ ਸਾਰੇ ਉਹ ਸਾਰੇ ਵਿਪਰਵਾਦੀ ਸਨ ਟੋਟਲ A to Z। ਅਤੇ ਜਿਸ ਕਰਕੇ ਇੰਨੀ ਗਿਰਾਵਟ ਸਾਡੇ ਜੀਵਨ ਦੇ ਵਿੱਚ ਸਿੱਖਾਂ ਦੇ ਉਦੋਂ। ਜੇਕਰ ਸਿੰਘ ਸਭਾ ਲਹਿਰ ਦੀ ਗੱਲ ਕੀਤੀ ਜਾਵੇ, ਸਿੰਘ ਸਭਾ ਲਹਿਰ ਦੀ ਉਪਜ ਵੀ ਇਸੇ ਕਾਰਨ ਹੋਈ ਸੀ ਤਾਂ ਜੋ ਸਿੱਖੀ ਸਿਧਾਂਤਾਂ ਨੂੰ ਬਚਾਇਆ ਜਾ ਸਕੇ, ਸਿੱਖ ਸਿਧਾਂਤਾਂ ਲੱਗਦਾ ਖੋਰਾ ਹੈ ਇਹਨੂੰ ਮਲੀਆ ਮਿਰ ਤੋਂ ਬਚਾਇਆ ਜਾ ਸਕੇ। ਬਿਲਕੁਲ ਜੀ, ਸਿੱਖ ਆਪਣੇ ਜਿਹੜੀ ਲਹਿਰ ਸ਼ੁਰੂ ਹੋਈ ਆ ਸਿੰਘ ਸਭਾ ਲਹਿਰ, ਅਸੀਂ ਸੰਪਰਦਾਵਾਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਫਰਕ ਕਰ ਲੈਣਾ ਚਾਹੀਦਾ ਕਿ ਜਿਹੜੀ ਸੰਪਰਦਾ ਹੁੰਦੀ ਹੈ ਉਹ ਤਾਂ ਇੱਕ ਵਿਅਕਤੀ ਦਾ ਏਕਾਧਿਕਾਰ ਹੁੰਦਾ ਹੈ, ਉਹਦੀ ਮਰਜ਼ੀ ਚੱਲਦੀ ਹੈ ਕੀ ਕਰਨਾ ਹੈ ਉਹਦੇ ਅਨੁਸਾਰ ਚੱਲਦੀ ਹੈ ਸੰਪਰਦਾ। ਪਰ ਜਿਹੜੀ ਲਹਿਰ ਹੋਇਆ ਕਰਦੀ ਇਹਦੇ ਵਿੱਚ ਫਰਕ ਇਹ ਆ ਕਿ ਇਹ ਬਹੁ ਗਿਣਤੀ ਦੀ ਨੁਮਾਇੰਦਗੀ ਕਰਦੀ ਆ, ਬਹੁ ਗਿਣਤੀ ਨੂੰ ਇਹਦੇ ਵਿੱਚ ਨੁਮਾਇੰਦਗੀ ਮਿਲਦੀ ਆ ਅਤੇ ਬਹੁ ਗਿਣਤੀ ਦੀ ਸਹਿਮਤੀ ਦੇ ਨਾਲ ਹੀ ਇਹਦੇ ਵੱਲੋਂ ਜਿਹੜਾ ਵੀ ਕਾਰਜ ਆਰੰਭਿਆ ਜਾਂਦਾ ਹੈ ਉਸ ਦੀ ਆਰੰਭਤਾ ਹੁੰਦੀ ਹੈ ਜੀ। ਹੁਣ 1873 ਦੇ ਵਿੱਚ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਕੇ ਚੰਦਕ ਕੌਮ ਦੇ ਜਿਹੜੇ ਵਿਦਵਾਨ ਨੇ, ਚੰਦਕ ਕੌਮ ਦਾ ਰੱਖਣ ਦਰਦ ਰੱਖਣ ਵਾਲੀਆਂ ਸ਼ਖਸੀਅਤਾਂ ਜਿਹੜੀਆਂ ਇਹ ਸਿੰਘ ਸਭਾ ਲਹਿਰ ਦੀ ਜਿਹੜੀ ਆਰੰਭਤਾ ਕਰਦੀਆਂ ਹੈ ਅਤੇ ਫਿਰ ਬਿਨਾਂ ਹਥਿਆਰਾਂ ਤੋਂ ਜੀ ਇਸ ਸਿੰਘ ਸਭਾ ਲਹਿਰ ਨੇ ਇੰਨੇ ਵੱਡੇ ਪੱਧਰ 'ਤੇ ਪ੍ਰਚਾਰ ਕੀਤਾ ਕਿ ਕੁਝ ਹੀ ਸਾਲਾਂ ਦੇ ਵਿੱਚ ਜਿਹੜਾ ਸਾਡਾ ਅੰਕੜਾ 1 ਕਰੋੜ ਤੋਂ ਕੇਵਲ 20 ਲੱਖ ਤੋਂ ਵੀ ਥੱਲੇ ਆ ਗਿਆ ਸੀ ਉਹ ਅੰਕੜਾ ਥੋੜ੍ਹੇ ਸਮੇਂ ਦੇ ਵਿੱਚ ਜੀ 43 ਲੱਖ 'ਤੇ ਪਹੁੰਚ ਗਿਆ। ਇਹ ਜਿਹੜੀ ਦੇਣ ਸੀ ਇਹ ਕੇਵਲ ਅਤੇ ਕੇਵਲ ਸਿੰਘ ਸਭਾ ਲਹਿਰ ਲਹਿਰ ਦੀ ਦੇਣ। ਮੈਨੂੰ ਲੱਗਦਾ ਦੁੱਧ ਸਾਹਿਬ ਇਹ ਗਿਆਨੀ ਦਿਸ ਸਿੰਘ ਵਰਗੇ
ਯਾਨੀ ਕਿ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਸਿੰਘ ਸਭਾ ਲਹਿਰ ਦੀ ਉਪਜ ਨੇ ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਸਮਰਪਿਤ ਕਰ ਦਿੱਤਾ ਸੀ ਜੀ। ਇਹਦੇ ਵਿੱਚ ਕੋਈ ਦੁਹਰਾਵਾ ਨਹੀਂ, ਗਿਆਨੀ ਦਿੱਤ ਸਿੰਘ ਜੀ, ਪ੍ਰੋਫੈਸਰ ਗੁਰਮੁਖ ਸਿੰਘ ਜੀ, ਜਿਨ੍ਹਾਂ ਨੇ ਗੁਰਬਾਣੀ ਦੇ ਆਧਾਰ 'ਤੇ ਜੋ ਗੁਰਬਾਣੀ ਦਾ ਸਿਧਾਂਤ ਕਹਿੰਦਾ ਸੀ, ਚਾਹੇ ਸਾਡੇ ਸਾਹਮਣੇ ਇਗਜ਼ਾਮਪਲ ਵੀ ਹੈ ਕਿ ਜਦੋਂ ਫਰੀਦਕੋਟ ਦਾ ਟੀਕਾ ਹੋਣ ਲੱਗਾ ਜੀ, ਬਿਲਕੁਲ ਜਿਹੜੇ ਵਿਦਵਾਨ ਉਹ ਟੀਕਾ ਕਰ ਰਹੇ ਸੀ ਅਤੇ ਉੱਥੇ ਸਹਿਮਤੀ ਦੇਣ ਵਾਸਤੇ ਗਿਆਨੀ ਗੁਰਮੁਖ ਸਿੰਘ ਹੋਣਾ ਨੂੰ ਵੀ ਸੱਦਿਆ ਗਿਆ ਵੀ ਇਹ ਟੀਕਾ ਹੋ ਰਿਹਾ, ਆਪਣਾ ਵਿਚਾਰ ਦਿਓ, ਕੱਲ੍ਹ ਨੂੰ ਤੁਸੀਂ ਟੀਕਾ ਟਿੱਪਣੀ ਕਰੋਗੇ। ਅਤੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਨੇ ਜਦੋਂ ਆ ਕੇ ਦੇਖਿਆ ਵੀ ਜਿਹੜੇ ਸੱਜਣ ਇਹ ਟੀਕਾ ਕਰ ਰਹੇ ਨੇ ਇਹਨਾਂ ਦੇ ਕੋਲ ਇੰਨਾ ਗਿਆਨ ਬੋਧ ਨਹੀਂ ਹੈਗਾ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਨਿਰੋਲ ਗੁਰਮਤ ਵਿਚਾਰਧਾਰਾ ਦੇ ਸੱਚੇ ਦੇ ਵਿੱਚ ਢਾਲ ਕੇ ਇਹਦਾ ਟੀਕਾ ਕਰ ਸਕਣ। ਉਹਨਾਂ ਨੇ ਉਦੋਂ ਹੀ ਕਹਿ ਦਿੱਤਾ ਕਿ ਇਹਨਾਂ ਸੱਜਣਾਂ ਦੇ ਕੋਲ ਗਿਆਨ ਦੀ ਘਾਟ ਹੈ ਅਤੇ ਇਹਨਾਂ ਦੇ ਕੋਲ ਨਿਰੋਲ ਗੁਰਮਤ ਦੇ ਅਨੁਸਾਰ ਟੀਕਾ ਨਹੀਂ ਹੋ ਸਕਦਾ। ਇਹ ਜਿਹੜਾ ਟੀਕਾ ਕੀਤਾ ਜਾ ਰਿਹਾ ਇਹਦੇ ਵਿੱਚ ਵਿਪਰਵਾਦੀ ਕਹਾਣੀਆਂ, ਮਿਥਿਹਾਸ ਦੀਆਂ ਕਹਾਣੀਆਂ ਉਹਨਾਂ ਦੀ ਬਹੁਤਾਂਤ ਹੈ। ਬੇਸ਼ੱਕ ਇਸ ਵਿਰੋਧ ਦਾ ਜਿਹੜਾ ਖਮਿਆਜ਼ਾ ਹੈ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਬਾਅਦ ਦੇ ਵਿੱਚ ਭੁਗਤਣਾ ਵੀ ਪਿਆ, ਉਹਨਾਂ ਦੀ ਵਿਰੋਧਤਾ ਜਿਹੜੀ ਹੈ ਬੇਸ਼ੱਕ ਟੀਕਾ ਹੋਣ ਤੋਂ ਰੋਕ ਤਾਂ ਨਹੀਂ ਸਕੀ, ਪਰ ਇਤਿਹਾਸ ਦੇ ਅੰਦਰ ਉਹਨਾਂ ਨੇ ਨਿਰੋਲ ਗੁਰਮਤ ਦੀ ਜਿਹੜਾ ਡੰਕੇ ਦੀ ਚੋਟ 'ਤੇ ਗੱਲ ਕਰ ਰਹੇ ਸੀ ਉਹ ਦ੍ਰਿੜਤਾ ਦੇ ਨਾਲ ਸਮਾਜ ਦੇ ਅੰਦਰ ਰੱਖੀ। ਇਦੋਂ ਸਾਹਿਬ ਜੇਕਰ ਕੌਮ ਦੇ ਵਿੱਚ ਗਿਰਾਵਟ ਆਈ, ਸੰਪਰਦਾਵਾਂ ਵਿੱਚ ਗਿਰਾਵਟ ਆਈ, ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੋਂ ਬਾਅਦ ਗਿਰਾਵਟ ਆਈ, ਸਿੰਘ ਸਭਾ ਲਹਿਰ ਨੇ ਉਸ ਗਿਰਾਵਟ ਨੂੰ ਦੇਖਿਆ, ਦਰਦ ਨੂੰ ਪਹਿਚਾਨਿਆ ਅਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕੀਤੇ। ਪਰੰਤੂ ਜੇਕਰ ਅੱਜ ਦੇ ਹਾਲਾਤਾਂ ਵੱਲ ਝਾਤ ਮਾਰੀ ਜਾਵੇ, ਅੱਜ ਵੀ ਹਰ ਤਰ੍ਹਾਂ ਦੀਆਂ ਜਥੇਬੰਦੀਆਂ, ਹਰ ਤਰ੍ਹਾਂ ਦੀਆਂ ਸਭਾ ਸੁਸਾਇਟੀਆਂ ਆਪਣੇ ਵੱਲੋਂ ਪ੍ਰਚਾਰ ਅਤੇ ਪ੍ਰਸਾਰ ਕਰ ਰਹੀਆਂ ਨੇ ਕਿ ਅੱਜ ਵੀ ਗਿਰਾਵਟ ਹੈ, ਜੇਕਰ ਅੱਜ ਵੀ ਗਿਰਾਵਟ ਨਹੀਂ ਤਾਂ ਚੜ੍ਹਦੀ ਕਲਾ ਵਾਲਾ ਪੱਖ ਕਿਹੜਾ ਹੈ? ਵੇਖਿਆ ਜਾਵੇ ਜੀ, ਜਥੇਬੰਦੀ ਹੋਣਾ ਕੋਈ ਮਾੜੀ ਗੱਲ ਨਹੀਂ, ਕੋਈ ਸਿੰਘ ਸਭਾ ਲਹਿਰ ਵਰਗੀ ਲਹਿਰ ਤੋਰਨਾ ਕੋਈ ਮਾੜੀ ਗੱਲ ਨਹੀਂ, ਪਰ ਮਾੜੀ ਗੱਲ ਉਦੋਂ ਹੁੰਦੀ ਹੈ ਜਦੋਂ ਅਸੀਂ ਮੂਲ ਦੇ ਨਾਲੋਂ ਟੁੱਟ ਜਾਈਏ। ਪੱਤਰ ਪੁਰਜੇਣ ਝੜੀਅੰਗ ਨਹਿ ਜੜੀਅੰਗ ਪੇੜ ਸੰਪਤਾ ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰਹਿਣੀ। ਪਾਤਸ਼ਾਹ ਜੀ ਕਹਿੰਦੇ ਪੱਤਾ ਦਰੱਖਤ ਦੇ ਨਾਲੋਂ ਡਿੱਗ ਜਾਵੇ ਅਤੇ ਦੁਬਾਰਾ ਕੋਈ ਚਾਂਸ ਨਹੀਂ ਹੁੰਦਾ ਕਿ ਉਹ ਦਰੱਖਤ ਦੇ ਨਾਲ ਜੁੜ ਜਾਵੇ, ਅਤੇ ਜੇ ਕੋਈ ਜੋੜਨ ਦਾ ਯਤਨ ਵੀ ਕਰੇ ਅਤੇ ਉਹਦੇ ਵਿੱਚ ਹਰਿਆਵਲ ਨਹੀਂ ਆਉਂਦੀ। ਸੋ ਕਹਿਣ ਤੋਂ ਭਾਵ ਕਿ ਜਥੇਬੰਦੀ ਹੋਣਾ ਮਾੜਾ ਨਹੀਂ ਗਾ, ਪਰ ਹਰ ਜਥੇਬੰਦੀ ਨੂੰ ਆਪਣੇ ਮੂਲ ਤੋਂ ਭਾਵ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਦੇ ਨਾਲ ਜੁੜਨਾ ਅਤਿ ਜ਼ਰੂਰੀ। ਸਾਡੀ ਜੋ ਵਿਚਾਰਧਾਰਾ ਅਸੀਂ ਸਮਾਜ ਦੇ ਅੰਦਰ ਰਹਿੰਦਿਆਂ ਪ੍ਰਾਪਤ ਕਰਨੀ, ਉਸਦਾ ਸੋਮਾ ਕੇਵਲ ਅਤੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਹੋਣਾ ਚਾਹੀਦਾ ਹੈ। ਜਿਹੜੀ ਮਰਜ਼ਾਦਾ ਅਪਣਾਉਣੀ ਹੈ ਉਹ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੋਈ ਮਰਜ਼ਾਦਾ, ਜਿਹੜੀ ਉਹਦਾ ਆਧਾਰ ਉਹ ਹੋਣਾ ਚਾਹੀਦਾ ਹੈ। ਫਿਰ ਜਥੇਬੰਦੀ ਮਾੜੀ ਨਹੀਂ, ਫਿਰ ਜਥੇਬੰਦੀ ਜਿੰਨਾ ਵੀ ਕਾਰਜ ਕਰੇਗੀ ਉਹ ਕਦੇ ਵੀ ਗਲਤ ਨਹੀਂ ਹੋਏਗਾ, ਉਹ ਪੰਥ ਪ੍ਰਵਾਨਿਤ ਹੋਵੇਗਾ, ਪੰਥ ਦੀ ਸਹਿਮਤੀ ਹੋਵੇਗੀ ਉਹਦੇ ਨਾਲ। ਜਥੇਬੰਦੀਆਂ ਦਾ ਮਕਸਦ ਜਿਹੜਾ ਉਦੋਂ ਖੂਹ ਖਾਤੇ ਪੈ ਜਾਂਦਾ ਹੈ ਜਦੋਂ ਚੰਦ ਬੰਦੇ ਜਿਹੜੇ ਆਪਣੀ ਹੋਮੇ ਨੂੰ ਪੱਠੇ ਪਾਉਣ ਵਾਸਤੇ ਆਪਣੀ ਮਰਜ਼ਾਦਾ ਵੱਖਰੀ ਬਣਾ ਲੈਂਦੇ ਨੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤਾਂ ਦੇ ਉਲਟ ਜਿਹੜਾ ਹੈ ਉਹ ਸਿਧਾਂਤ ਘੜ ਲੈ ਜਾਂਦੇ ਨੇ, ਫਿਰ ਜਥੇਬੰਦੀਆਂ ਦਾ ਜਿਹੜਾ ਕੀਤਾ ਹੋਇਆ ਕਾਰਜ ਆ ਉਹ ਪੰਥ ਵਾਸਤੇ ਸਾਰਥਕ, ਕੇਵਲ ਨਿੱਜੀ ਕਾਰਜ ਰਹਿ ਜਾਂਦਾ ਹੈ, ਪੰਥ ਵਾਸਤੇ ਨਿਰਾਰਥਕ ਜਿਹੜਾ ਉਹ ਸਾਬਤ। ਬਿਲਕੁਲ ਸੱਚਮੁੱਚ ਦੋਤੇ ਸਾਹਿਬ ਤੁਸੀਂ ਬੜੇ ਸੋਹਣੇ ਸਵਾਲਾਂ ਦੇ ਜਵਾਬ ਦਿੱਤੇ ਨੇ। ਪਰੰਤੂ ਅੱਜ ਦੇ ਯੁੱਗ ਵਿੱਚ ਕਿਸ ਤਰ੍ਹਾਂ ਦਾ ਕਾਰਜ ਕੀਤਾ ਜਾਵੇ ਜਾਂ ਸਭਾ ਸੁਸਾਇਟੀਆਂ ਕਿਹੜਾ ਰੋਲ ਅਪਣਾਉਣ, ਜਾਂ ਹਰ ਕੋਈ ਜਿਹੜਾ ਗੁਰੂ ਨਾਨਕ ਦੇ ਘਰ ਵਿੱਚ ਪੈਦਾ ਹੋਇਆ ਸਿੱਖ ਪ੍ਰਚਾਰਕ ਹੈ, ਉਹ ਆਪਣੀ ਡਿਊਟੀ ਕਿਵੇਂ ਨਿਭਾਵੇ ਕਿ ਇੱਕ ਸੰਪਰਦਾ ਜਾਂ ਸਿੰਘ ਸਭਾ ਤੋਂ ਵੱਖਰਾ ਉੱਠ ਕੇ ਨਹੀਂ ਸਗੋਂ ਉਹਨਾਂ ਦੀ ਜਿਹੜੀ ਦੇਣ ਸੀ ਕੌਮ ਨੂੰ ਉਸ ਦੇਣ ਵਿੱਚ ਆਪਣਾ ਯੋਗਦਾਨ ਪਾ ਸਕੇ? ਇਸ ਬਾਰੇ ਹੋਰ ਵੀ ਸਵਾਲ ਕਰਾਂਗੇ, ਪਰੰਤੂ ਸਮਾਂ ਹੋ ਗਿਆ ਛੋਟੀ ਬ੍ਰੇਕ ਦਾ। ਸੋ ਦੋਸਤੋ, ਜਾਣਾ ਕਿਤੇ ਨਹੀਂ, ਜੋ ਅੱਜ ਅਸੀਂ ਕਾਰਜ ਕਰ ਰਹੇ ਹਾਂ ਆਪਣੇ ਆਲੇ ਦੁਆਲੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਵੇਖਦੇ ਹਾਂ, ਭਾਵੇਂ ਉਹ ਸੰਪਰਦਾਵਾਂ ਦੇ ਰੂਪ ਦੇ ਵਿੱਚ ਨੇ, ਭਾਵੇਂ ਉਹ ਸਭਾ ਸੁਸਾਇਟੀਆਂ ਦੇ ਰੂਪ ਵਿੱਚ ਨੇ, ਉਸ ਕਾਰਜ ਵਿੱਚ ਵਾਧਾ ਕਿਵੇਂ ਕੀਤਾ ਜਾ ਸਕਦਾ ਹੈ? ਜਾਂ ਫਿਰ ਜੇਕਰ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਹੁੰਦੀ ਹੈ, ਆਪਣੇ ਤੌਰ 'ਤੇ, ਨਿੱਜੀ ਤੌਰ 'ਤੇ, ਜਾਂ ਫਿਰ ਪੰਥਕ ਜਥੇਬੰਦੀ ਦੇ ਤੌਰ 'ਤੇ, ਜਾਂ ਫਿਰ ਸੰਪਰਦਾ ਦੇ ਤੌਰ 'ਤੇ ਅਸੀਂ ਕਾਰਜ ਵਿੱਚ ਕਿਵੇਂ ਸ਼ਾਮਿਲ ਹੋਈਏ ਤਾਂ ਜੋ ਪੰਥ ਦੀ ਚੜ੍ਹਦੀ ਕਲਾ ਲੋਟ ਸਕੀਏ? ਹੋਰ ਵੀ ਬਹੁਤ ਸਾਰੇ ਸਵਾਲ ਨੇ, ਉਹ ਵੀ ਕਰਾਂਗੇ ਭਾਈ ਸਾਹਿਬ ਦੇ ਨਾਲ, ਪਰੰਤੂ ਸਮਾਂ ਹੈਗਾ ਛੋਟੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਫਿਰ ਜੁੜਾਂਗੇ ਤੁਹਾਡੇ ਆਪਣੇ ਪ੍ਰੋਗਰਾਮ ਖੋਜ ਦਰਪਣ ਸਾਂਝ ਵਿਚਾਰਾਂ ਦੇ ਨਾਲ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਪ੍ਰੋਗਰਾਮ ਖੋਜ ਦਰਪਣ ਸਾਂਝ ਵਿਚਾਰਾਂ ਦੇ ਵਿੱਚ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ, ਬ੍ਰੇਕ 'ਤੇ ਜਾਣ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਸਾਂ ਸਿੱਖ ਪੰਥ ਦੇ ਮਹਾਨ ਵਿਦਵਾਨ ਸਾਡੇ ਅਤਿ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਜੀਤ ਸਿੰਘ ਦੋਧੇ, ਜਿਨ੍ਹਾਂ ਨੇ ਬਾਖੂਬੀ ਢੰਗ ਨਾਲ ਇਤਿਹਾਸ ਦੇ ਉਹਨਾਂ ਪਹਿਲੂਆਂ ਨੂੰ ਛੂਹਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਛੂਹ ਕੇ ਸਾਡੇ ਸਾਹਮਣੇ ਰੱਖ ਦਿੱਤਾ ਹੈ ਕੌਮ ਨੂੰ ਕਿਸ ਸਮੇਂ ਕਿਹੜੀ ਸੰਪਰਦਾ ਨੇ ਕਿਸ ਤਰ੍ਹਾਂ ਸਾਂਭਿਆ, ਕਿਹੜੀ ਸਭਾ ਸੁਸਾਇਟੀ ਨੇ ਕਿਸ ਤਰ੍ਹਾਂ ਸਾਂਭਿਆ, ਤਾਂ ਜੋ ਕੌਮ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਵਾਲਾ ਪੱਖ ਪੇਸ਼ ਕਰ ਸਕੇ। ਦੁੱਧ ਸਾਹਿਬ, ਆਪਾਂ ਗੱਲ ਕਰ ਰਹੇ ਸਾਂ ਸਿੰਘ ਸਭਾ ਦੀ। ਇਹ ਕਿਹਾ ਜਾਂਦਾ ਕਿ ਉਸ ਵਿਖੜੇ ਪੈਂਡੇ ਵਿੱਚ ਸਿੰਘ ਸਭਾ ਨੇ ਅਹਿਮ ਰੋਲ ਅਦਾ ਕੀਤਾ,
मैं तुहानू पुछना भी चाहवांगा ते तुसी दसना भी चाहवोगे कि साडे दर्शकां नू कि सिंघ सभा लहर दे वी उपज की सी जां सिंघ सभा लहर विचों की कुछ निकलिया। वेखो जी, सिखां दी घट रही गिनती ते सिखां ते अंग्रेज़ मिशनरियां वल्लों वड्डे पद्धर ते कीता गया हमला, जिसने कि साडी कौम नू उस किनारे ते खड़ा कर दिता जिथे कौम बिल्कुल खत्म होण दे कंडे ते सी। उन्हां समयां तों बाद साडे चार विद्यार्थी सन अमृतसर दे विच ਜਿਹੜੇ ਕਿ ਸਿੱਖ ਧਰਮ ਨੂੰ ਤਿਆਗ ਕੇ ਈਸਾਈ ਧਰਮ ਅਪਣਾਉਣਾ ਚਾਹੁੰਦੇ ਸਨ, ਉਹਨਾਂ ਦੀ ਖਬਰ ਜਦੋਂ ਸਾਡੇ ਪੰਥ ਦਰਦੀਆਂ ਤੱਕ ਪਹੁੰਚਦੀ ਹੈ ਤੇ ਉਹਨਾਂ ਨੂੰ ਵਾਪਸ ਸਿੱਖੀ ਦੇ ਵਿੱਚ ਰੱਖਣ ਵਾਸਤੇ ਕਿ ਈਸਾਈ ਧਰਮ ਨਾ ਅਪਣਾ ਲੈਣ, ਮੇਰੇ ਕੌਮ ਦੇ ਦਰਦਮੰਦੀਆਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਉਹਨਾਂ ਤੱਕ ਪਹੁੰਚ ਅਪਣਾਈ ਤੇ ਵਿਖੜੇ ਸਮਿਆਂ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣ ਵਾਸਤੇ ਪ੍ਰੇਰਿਆ, ਉਹਨਾਂ ਨੂੰ ਸਫਲਤਾ ਮਿਲੀ। ਇਹ ਨਹੀਂ ਕਿ ਜੇ ਉਦੋਂ ਦੁਸ਼ਮਣ ਸਾਡੇ 'ਤੇ ਹਮਲਾ ਕਰ ਰਿਹਾ ਸੀ ਤੇ ਗੁਰੂ ਘਰ ਦੀ ਅੰਸ਼ ਬੰਸ਼ ਖਵਾਉਣ ਵਾਲੇ ਬਾਬਾ ਖੇਮ ਸਿੰਘ ਜੀ ਬੇਦੀ, ਉਹ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਅੰਸ਼ ਬੰਸ਼ ਅਖਵਾਉਂਦੇ ਸਨ, ਤੇ ਉਹਨਾਂ ਨੇ ਵੀ ਸਿੰਘ ਸਭਾ ਲਹਿਰ ਦੇ ਜਿਹੜੇ ਨਿਰੋਲ ਗੁਰਮਤ ਦੀ ਗੱਲ ਕਰਨ ਵਾਲੇ ਸਨ, ਗਿਆਨੀ ਦਿੱਤ ਸਿੰਘ ਜੀ, ਪ੍ਰੋਫੈਸਰ ਗੁਰਮੁਖ ਸਿੰਘ ਜੀ, ਤਿੰਨਾਂ ਦਾ ਵੱਡੇ ਪੱਧਰ 'ਤੇ ਵਿਰੋਧ ਹੋਇਆ ਔਰ ਕਾਫੀ ਸੰਗਤ ਜਿਹੜੀ ਹੈ ਉਹ ਅੰਸ਼ ਬੰਸ਼ ਦੇ ਹੱਕ ਦੇ ਵਿੱਚ ਵੀ ਹੋ ਗਈ ਤੇ ਬਹੁਤ ਸਾਰੀ ਜਿਹੜੀ ਸੁਚੇਤ ਸੰਗਤ ਸੀ ਉਸ ਨੇ ਇਹ ਜਿਹੜੇ ਗੁਰਮਤ ਗਾਡੀ ਰਾਹ ਦੇ ਪਾਂਧੀ ਸਨ ਉਹਨਾਂ ਦਾ ਸਾਥ ਦਿੱਤਾ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਇਹ ਅਜਿਹੇ ਵਿਖੜੇ ਸਮੇਂ ਦੇ ਵਿੱਚ ਚੰਦ ਬੰਦਿਆਂ ਦੁਆਰਾ ਆਰੰਭ ਕੀਤੀ ਸਿੰਘ ਸਭਾ ਲਹਿਰ ਦੀ ਜਿਹੜੀ ਪ੍ਰਾਪਤੀ ਉਹ ਕੀ ਆ? ਉਹਨਾਂ ਸਮਿਆਂ ਦੇ ਵਿੱਚ ਬਹੁਤ ਸਾਰਾ ਸਾਹਿਤ ਜਿਹੜਾ ਹੈ ਉਹ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਗਿਆਨੀ ਦਿੱਤ ਸਿੰਘ ਜੀ ਨੇ ਆਪਣੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਰਚਿਆ ਹੈ। ਖਾਲਸਾ ਅਖਬਾਰ ਦੀ ਗੱਲ ਲੈ ਲਓ, ਅੱਜ ਅਖਬਾਰ ਕੱਢਣੀ ਬਹੁਤ ਔਖੀ ਹੈ, ਪਰ ਭਾਈ ਸਾਹਿਬ ਜੀ ਹੁਣਾਂ ਨੇ ਉਹਨਾਂ ਸਮਿਆਂ ਦੇ ਵਿੱਚ ਲਾਹੌਰ ਤੋਂ ਖਾਲਸਾ ਅਖਬਾਰ ਕੱਢ ਕੇ ਉਸ ਨੂੰ ਲੋਕਾਂ ਤੱਕ ਪਹੁੰਚਾਉਣਾ ਔਰ ਉਸ ਦੇ ਵਿੱਚ ਵਿਅੰਗਮਈ ਤਰੀਕੇ ਦੇ ਨਾਲ ਗੁਰਮਤਿ ਦੀ ਗੱਲ ਜਿਹੜੀ ਆ ਉਹ ਲੋਕਾਂ ਦੇ ਕੰਨਾਂ 'ਚ ਪਾਉਣ ਵਾਸਤੇ ਇਹ ਤਰੀਕਾ ਅਪਣਾਇਆ ਜੀ। ਇੱਥੋਂ ਤੱਕ ਕਿ ਪ੍ਰੋਫੈਸਰ ਗੁਰਮੁਖ ਸਿੰਘ ਜੀ ਜਾਂ ਗਿਆਨੀ ਦਿੱਤ ਸਿੰਘ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਅੱਜ ਵੀ ਬਾਜ਼ਾਰ ਦੇ ਵਿੱਚ ਮਿਲਦੀਆਂ। ਅਸੀਂ ਉਹਨਾਂ ਦੇ ਕਾਰਜ ਦੀ ਸ਼ਤਾਬਦੀਆਂ ਮਨਾ ਰਹੇ ਹਾਂ, ਪਰ ਮਨਾਈਆਂ ਸ਼ਤਾਬਦੀਆਂ ਤਾਂ ਦੀ ਸਾਰਥਕ ਹੈ ਕਿ ਅਸੀਂ ਉਹਨਾਂ ਦੇ ਕੰਮ ਵੱਲੇ ਇੱਕ ਨਿੱਕਾ ਮਾਰੀਏ। ਜੇਕਰ ਸਮੁੱਚੇ ਰੂਪ 'ਚ ਵੇਖਿਆ ਜਾਵੇ ਤਾਂ ਸਿੰਘ ਸਭਾ ਲਹਿਰ ਦੇ ਜਿਹੜੇ ਵਿਦਵਾਨ ਸਨ, ਜਿਹਨਾਂ ਤੁਸੀਂ ਨਾਮ ਲਿੱਤਾ ਹੈ, ਗਿਆਨੀ ਦਿੱਤ ਸਿੰਘ ਵਰਗੇ, ਗੁਰਮੁਖ ਸਿੰਘ, ਇਹਨਾਂ ਨੇ ਕਿ ਵਿੱਦਿਅਕ ਦੇਣ ਪੱਖੋਂ ਬੜਾ ਵਡਮੁੱਲਾ ਕਾਰਜ ਕੀਤਾ। ਵਿੱਦਿਅਕ ਪੱਖੋਂ ਉਹਨਾਂ ਸਮਿਆਂ ਦੇ ਵਿੱਚ ਕੌਮ ਦੀ ਗਿਰਾਵਟ ਦਾ ਇੱਕ ਬਹੁਤ ਵੱਡਾ ਕਾਰਨ ਸੀ ਕਿ ਵਿਦਿਆ ਦਾ ਜਿਹੜਾ ਹੈ ਉਹ ਸਾਡੇ ਸਮਾਜ ਦੇ ਅੰਦਰ ਸਾਡੇ ਲੋਕ ਇਸ ਪੱਖੋਂ ਬੌਧਿਕ ਪੱਖ ਤੋਂ ਵਿਦਿਆ ਪ੍ਰਾਪਤ ਕਰਨ ਪੱਖ ਤੋਂ ਕਾਫੀ ਗਿਰਾਵਟ ਵੱਲੇ ਜਾ ਰਹੇ ਸੀ, ਅਵੇਸਲੇ ਸਨ। ਅਤੇ ਇਹਨਾਂ ਸੱਜਣਾਂ ਨੇ ਜਿੱਥੇ ਵੱਖ ਵੱਖ ਤਰੀਕੇ ਅਪਣਾ ਕੇ ਸਕੂਲਾਂ ਕਾਲਜਾਂ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰ ਉਹਨਾਂ ਸਮਿਆਂ ਦੇ ਵਿੱਚ ਨਹੀਂ ਸਨ, ਯਾਨੀ ਕਿ ਉਹਨਾਂ ਦੀ ਘਾਟ ਸੀ, ਉਸ ਘਾਟ ਨੂੰ ਮਹਿਸੂਸ ਕਰਦੇ ਹਾਂ। ਪੰਜਾਬੀ ਪੜ੍ਹਾਉਣ ਵਾਲੇ ਸੱਜਣ ਪੈਦਾ ਕੀਤੇ, ਖੁਦ ਆਪ ਡਿਊਟੀਆਂ ਕੀਤੀਆਂ, ਅਤੇ ਜੇ ਮੈਂ ਥੋੜ੍ਹੇ ਸ਼ਬਦਾਂ ਦੇ ਵਿੱਚ ਕਹਿ ਦੇਵਾਂ, ਅਜਿਹੇ ਵਿਖੜੇ ਸਮੇਂ ਦੇ ਵਿੱਚ ਜਿਹੜਾ ਖਾਲਸਾ ਕਾਲਜ ਅੱਜ ਸਿੱਖ ਕੌਮ ਦੀ ਵਿਰਾਸਤ ਹੈ, ਸਿੱਖ ਕੌਮ ਜਿਸ 'ਤੇ ਮਾਣ ਕਰ ਸਕਦਾ ਹੈ, ਉਹ ਬੜੇ ਕਠਿਨ ਹਾਲਾਤਾਂ ਦੇ ਵਿੱਚੋਂ ਬੜੇ ਔਖੇ ਤਰੀਕੇ ਦੇ ਨਾਲ ਖਾਲਸਾ ਕਾਲਜ ਦੀ ਜਿਹੜੀ ਉਪਜ ਹੈ ਉਹ ਸਿੰਘ ਸਭਾ ਲਹਿਰ ਦੀ ਦੇਣ ਹੈ। ਇਹ ਪ੍ਰਾਪਤੀਆਂ ਜਿਹੜੀਆਂ ਥੋੜ੍ਹੀ ਮੁੱਠੀ ਪਰ ਖਾਲਸੇ ਵੱਲੋਂ ਕੀਤੀਆਂ ਗਈਆਂ। ਦੋਸਤ ਸਾਹਿਬ, ਇਹ ਤਾਂ ਹੋਈ ਉਸ ਸਮੇਂ ਦੀ ਗੱਲ ਜੀ, ਵਿਖੜਾ ਸਮਾਂ ਸੀ ਕੌਮ ਦੇ ਉੱਪਰ ਅਤੇ ਸਿੰਘ ਸਭਾ ਲਹਿਰ ਨੇ ਉਹ ਕਾਰਜ ਕੀਤਾ ਜਿਹਨਾਂ 'ਤੇ ਅਸੀਂ ਅੱਜ ਤੱਕ ਮਾਣ ਕਰ ਸਕਦੇ ਹਾਂ। ਪਰੰਤੂ ਜਦੋਂ ਅਸੀਂ ਅੱਜ ਸਿੱਖ ਧਰਮ ਦੀ ਗੱਲ ਕਰਦੇ ਹਾਂ, ਸਿੱਖ ਪੰਥ, ਸਿੱਖ ਕੌਮ ਦੀ ਗੱਲ ਕਰਦੇ ਹਾਂ, ਸਿੱਖ ਸਮਾਜ ਦੀ ਗੱਲ ਕਰਦੇ ਹਾਂ, ਅੱਜ ਇਹੋ ਜਿਹੀ ਕੋਈ ਬਿਪਤਾ ਨਹੀਂ ਜੀ। ਅੱਜ ਵੀ ਸਭਾ ਸੁਸਾਇਟੀਆਂ ਉੱਠ ਰਹੀਆਂ ਨੇ, ਪ੍ਰਬੰਧਕ ਕਮੇਟੀਆਂ ਆ ਰਹੀਆਂ ਨੇ, ਪਰੰਤੂ ਉਹਨਾਂ ਵੱਲੋਂ ਕੀਤੇ ਗਏ ਕਾਰਜ ਕੀ ਸਾਰਥਕ ਹੋ ਰਹੇ ਨੇ? ਕੀ ਪੰਥ ਚੜ੍ਹਦੀ ਕਲਾ ਵੱਲ ਜਾਂ ਫਿਰ ਪੰਥ ਵਿੱਚ ਕੋਈ ਨਵੀਂ ਜਾਗਰਤੀ ਪੈਦਾ ਹੋ ਰਹੀ ਹੈ? ਦੇਖੋ ਜੀ, ਸਾਨੂੰ ਥੋੜ੍ਹਾ ਜਿਹਾ ਪਿਛੋਕੜ ਵੱਲੇ ਜਾਣਾ ਪਵੇਗਾ। ਸਾਡੀ ਕੌਮ ਦੇ ਮਹਾਨ ਵਿਦਵਾਨ ਪ੍ਰਿੰਸੀਪਲ ਸਵਰਨ ਸਿੰਘ ਜੀ ਚੂਸਲੇਵੜ, ਜਿਨ੍ਹਾਂ ਨੇ ਬਹੁਤ ਸਾਰੀਆਂ ਕਿਤਾਬਾਂ ਸਿੱਖ ਕੌਮ ਦੀ ਝੋਲੀ ਪਾਈਆਂ, ਇਤਿਹਾਸ ਦੀਆਂ, ਵੱਖ ਵੱਖ ਭਾਸ਼ਾਵਾਂ ਦੇ ਵਿਦਵਾਨ ਨੇ, ਦਾਸ ਉਹਨਾਂ ਦੇ ਕੋਲ ਅਕਸਰ ਬਹਿੰਦਾ ਹੈ, ਬੈਠਣ ਦਾ ਸਮਾਂ ਮਿਲਦਾ ਹੈ ਜੀ। ਉਹਨਾਂ ਨੇ ਇੱਕ ਦਿਨ ਦੱਸਿਆ ਕਿ ਕੌਮ 'ਤੇ ਇੱਕ ਅਜਿਹਾ ਸਮਾਂ ਆਇਆ ਜਦੋਂ ਕੌਮ ਨੇ ਛੱਪੜਾਂ ਦਾ ਪਾਣੀ ਪੀਤਾ, ਕੌਮ ਨੇ ਘੋੜਿਆਂ ਦੀਆਂ ਕਾਠੀਆਂ 'ਤੇ ਆਪਣੇ ਘਰ ਬਣਾਏ, ਇੱਥੋਂ ਤੱਕ ਕਿ ਲੜਦਿਆਂ ਲੜਦਿਆਂ ਜੇ ਕਿਤੇ ਕੋਈ ਫੱਟ ਜਿਹੜਾ ਹੈ ਉਹ ਕਿਸੇ ਗੁਰਸਿੱਖ ਦੇ ਲੱਗ ਜਾਂਦਾ ਸੀ ਅਤੇ ਸਮੇਂ ਦੇ ਹਾਕਮਾਂ ਨੇ ਵੈਦਾਂ ਨੂੰ ਕਿਹਾ ਹੋਇਆ ਸੀ ਕਿ ਤੁਸੀਂ ਕਿਸੇ ਜ਼ਖਮੀ ਹੋਏ ਸਿੰਘ ਦਾ ਇਲਾਜ ਨਹੀਂ ਕਰਨਾ, ਜੇ ਇਲਾਜ ਕੀਤਾ ਤਾਂ ਤੁਹਾਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇਗਾ। ਅਤੇ ਮੈਂ ਕਿਹਾ, ਬਾਪੂ ਜੀ, ਫਿਰ ਉਹਨਾਂ ਸਮਿਆਂ ਦੇ ਵਿੱਚ ਜ਼ਖਮੀ ਹੋਏ ਸਿੰਘਾਂ ਦਾ ਇਲਾਜ ਕੌਣ ਕਰਦਾ ਸੀ? ਅਤੇ ਉਹਨਾਂ ਨੇ ਬੜੇ ਸੋਹਣੇ ਢੰਗ ਦੇ ਨਾਲ ਜਵਾਬ ਦਿੱਤਾ, ਕਹਿਣ ਲੱਗੇ ਉਹਨਾਂ ਸਮਿਆਂ ਦੇ ਵਿੱਚ ਸਿੰਘ ਜਿਹੜੇ ਉਹ ਮੋਚੀਆਂ ਦੇ ਕੋਲ ਜਾਇਆ ਕਰਦੇ ਸਨ, ਜਿਹੜੇ ਜੁੱਤੀਆਂ ਗੰਢਣ ਦਾ ਕੰਮ ਕਰਦੇ ਸਨ। ਉਹਨਾਂ ਨੂੰ ਕਹਿਣਾ ਕਿ ਅਸੀਂ ਦਰਦ ਆਪਣੇ ਸੀਨੇ 'ਤੇ ਆਪ ਜਰ ਲਵਾਂਗੇ, ਸਾਡੇ ਜ਼ਖਮ ਨੂੰ ਉਸ ਮੋਚਨੇ ਦੇ ਨਾਲ ਸੀ ਦਿੱਤਾ ਜਾਵੇ ਜਿਸ ਦੇ ਨਾਲ ਤੁਸੀਂ ਜੁੱਤੀਆਂ ਗੰਢਦੇ ਜੇ। ਉਹਨਾਂ ਸਮੇਂ ਅੱਜ ਸਾਡੇ ਕੋਲ ਫਿਲਟਰ ਦਾ ਪਾਣੀ ਹੈ, ਪਰ ਸਾਡੇ ਬਜ਼ੁਰਗਾਂ ਨੇ ਛੱਪੜਾਂ ਦਾ ਪਾਣੀ ਪੀਤਾ ਹੈ।
ਅਸੀਂ ਅੱਜ ਚੰਗਾ ਪ੍ਰਸ਼ਾਦਾ ਛਕਦੇ ਹਾਂ ਪਰ ਸਾਡੇ ਬਜ਼ੁਰਗਾਂ ਨੇ ਦਰਖਤਾਂ ਦੇ ਪੱਤੇ ਖਾਧੇ ਨੇ। ਗੁਰਦਾਸ ਨੰਗਲ ਦੀ ਗੜੀ ਇਸ ਚੀਜ਼ ਦੀ ਅਗਵਾਈ ਭਰਦੀ ਹੈ ਕਿ ਕਿਸੇ ਦਰਖਤ ਦੇ ਨਾਲ ਛਿਲੜਾਂ ਵੀ ਨਹੀਂ ਸਨ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਉਸ ਗੜੀ ਦੇ ਵਿੱਚ ਘੇਰੇ ਗਏ ਸਨ। ਪਰ ਅੱਜ ਸਾਡੇ ਕੋਲ ਸੰਸਾਰ ਦੀਆਂ ਜਿੰਨੀਆਂ ਵੀ ਸੁੱਖ ਸਹੂਲਤਾਂ ਹੈ ਉਹ ਬਹੁਤ ਵੱਡੇ ਪੱਧਰ 'ਤੇ ਸਾਡੇ ਕੋਲ ਪਹੁੰਚ ਚੁੱਕੀਆਂ ਹੈ। ਜੇ ਅਸੀਂ ਦੂਰ ਹੋਏ ਹਾਂ ਤਾਂ ਕੇਵਲ ਅਤੇ ਕੇਵਲ ਸਿੱਖੀ ਤੋਂ, ਸਿੱਖੀ ਸਿਧਾਂਤਾਂ ਤੋਂ ਦੂਰ ਹੋਏ ਹਾਂ, ਕਿਉਂਕਿ ਅਸੀਂ ਕਿਤੇ ਨਾ ਕਿਤੇ ਸਾਡੇ ਅੰਦਰ ਇਹ ਭਾਵਨਾ ਪੈਦਾ ਹੋ ਚੁੱਕੀ ਹੈ ਕਿ ਅਸੀਂ ਗੁਰਦੁਆਰੇ ਜਾਣਾ ਹੈ ਸਵਾਰਥ ਵਾਸਤੇ, ਕਿਸੇ ਸੇ ਆਪਣੇ ਸਭਾ ਦਾ ਪ੍ਰਧਾਨ ਬਣਨਾ ਹੈ, ਜਥੇਬੰਦੀ ਦਾ ਪ੍ਰਧਾਨ ਬਣਨਾ ਹੈ, ਉਹ ਆਪਣੀ ਚਮਕ ਦਮਕ ਵਾਸਤੇ। ਜੇ ਥੋੜ੍ਹੇ ਜਿਹੇ ਸ਼ਬਦਾਂ 'ਚ ਕਹਿਣਾ ਹੋਵੇ ਤਾਂ ਕਹਾਂਗੇ ਕਿ ਆਪਣੇ ਸਵਾਰਥ ਵਾਸਤੇ, ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਅੱਜ ਅਹੁਦੇ ਜਿਹੜੇ ਉਹ ਵਸੂਲੇ ਜਾ ਰਹੇ, ਸੇਵਾ ਦੀ ਭਾਵਨਾ ਜਿਹੜੀ ਆ ਉਹਦੇ ਕਿਤੇ ਦਰਸ਼ਨ ਨਹੀਂ ਹੁੰਦੇ। ਅਤੇ ਇਹ ਸਵਾਰਥ ਦੀ ਭਾਵਨਾ ਕਰਕੇ ਵਿਅਕਤੀ ਜਿਹੜਾ ਉਹਦਾ ਆਪਣਾ ਜੀਵਨ ਗੁਰ ਸਿੱਖੀ ਦੇ ਅਨੁਸਾਰ ਨਾ ਹੋਣ ਕਰਕੇ ਉਹ ਦੂਜਿਆਂ ਨੂੰ ਬਹੁਤਾ ਪ੍ਰਭਾਵਿਤ ਨਹੀਂ ਕਰ ਰਹੇ। ਇੱਥੋਂ ਤੱਕ ਕਿ ਜੇ ਗੁਰਦੁਆਰੇ ਦਾ ਗ੍ਰੰਥੀ ਪ੍ਰਚਾਰਕ ਹੈ ਨਾ ਅਤੇ ਪ੍ਰਬੰਧਕ ਵੀ ਪ੍ਰਚਾਰਕ ਹੁੰਦਾ ਹੈ, ਕਿਉਂਕਿ ਪ੍ਰਬੰਧਕ ਅਤੇ ਗ੍ਰੰਥੀ ਅੱਜ ਅਸੀਂ ਦੋ ਸ਼੍ਰੇਣੀਆਂ ਬਣਾ ਦਿੱਤੀਆਂ। ਬਿਲਕੁਲ, ਪਰ ਇਹ ਦੋ ਸ਼੍ਰੇਣੀਆਂ ਨਹੀਂ। ਦੇਖੋ ਗੁਰੂ ਘਰ ਦੇ ਅੰਦਰ ਪ੍ਰਿਥੀਆ ਇੱਕ ਬੜਾ ਵਧੀਆ ਪ੍ਰਬੰਧਕ ਹੈ, ਉਹ ਵਧੀਆ ਪ੍ਰਬੰਧਕ ਹੋਣ 'ਤੇ ਵਧੀਆ ਪ੍ਰਚਾਰਕ ਨਹੀਂ ਹੋ ਸਕਦਾ। ਬਿਲਕੁਲ, ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੈਂ ਜਨਮਤ ਗੁਰਮਤ ਬ੍ਰਹਮ ਪਛਾਣ, ਉਹਨਾਂ ਨੇ ਬਚਪਨ ਤੋਂ ਹੀ ਕਹਿੰਦੇ ਕਿ ਬ੍ਰਹਮ ਦੀ ਜਿਹੜੀ ਪਹਿਚਾਣ ਕੀਤੀ ਹੈ। ਇੱਥੇ ਵਧੀਆ ਜਿਹੜਾ ਪ੍ਰਬੰਧਕ ਹੈ ਉਸਨੂੰ ਕੋਈ ਬਹੁਤੀ ਮਾਨਤਾ ਨਹੀਂ ਮਿਲੀ, ਪਰ ਜਿਹੜਾ ਗੁਰਮਤ ਵਿਚਾਰਧਾਰਾ ਤੋਂ ਬਿਲਕੁਲ ਜਾਣੂ ਆ, ਜੇ ਉਹੀ ਪ੍ਰਬੰਧਕ ਸਾਡੇ ਗੁਰਧਾਮਾਂ 'ਤੇ ਅੱਜ ਵੀ ਉਹਨਾਂ ਦੇ ਕੋਲ ਪ੍ਰਬੰਧ ਆਵੇ ਅਤੇ ਸਿੱਖੀ ਪ੍ਰਚਾਰ ਚੜ੍ਹਦੀਆਂ ਕਲਾ ਦੇ ਵਿੱਚ ਆ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਸਭ ਤੋਂ ਵੱਡੀ ਗਿਰਾਵਟ ਦਾ ਕਾਰਨ ਇਹ ਆ ਕਿ ਉਹ ਧਿਰਾਂ ਜਿਹੜੀਆਂ ਕਿ ਬਿਲਕੁਲ ਗੁਰਮਤ ਅਸੂਲਾਂ ਤੋਂ ਅਣਜਾਣ ਨੇ, ਜਿਨ੍ਹਾਂ ਨੂੰ ਗੁਰਬਾਣੀ ਦੇ ਅੰਦਰ ਕੀ ਲਿਖਿਆ ਪਤਾ ਹੀ ਨਹੀਂ ਗਾ, ਉਹ ਲੋਕਾਂ ਦਾ ਕਾਬਜ਼ ਹੋਣ ਕਰਕੇ ਅੱਜ ਸਾਡਾ ਸਿੱਖੀ ਪ੍ਰਚਾਰ ਜਿਹੜਾ ਹੈ ਉਹ ਕੋਈ ਸਾਰਥਕ ਦਿਸ਼ਾ ਵੱਲ ਜਾ ਨਹੀਂ ਰਿਹਾ ਜੀ। ਜੀ ਬਿਲਕੁਲ, ਸੱਚਮੁੱਚ ਤੁਸੀਂ ਬੜੇ ਵਡਮੁੱਲੇ ਜਵਾਬ ਦਿੱਤੇ ਨੇ। ਅਸੀਂ ਵੀ ਹੈਰਾਨ ਹਾਂ ਅੱਜ ਸਾਡੇ ਸਿੱਖ ਪੰਥ ਦੀ ਰੂਪਰੇਖਾ ਕੀ ਬਣ ਗਈ, ਜਿਨ੍ਹਾਂ ਦੇ ਕੋਲ ਸਿੱਖ ਪੰਥ ਦੀ ਚੜ੍ਹਦੀ ਕਲਾ ਜਾਂ ਸਿੱਖ ਪੰਥ ਦਾ ਪ੍ਰਚਾਰ ਅਤੇ ਪ੍ਰਸਾਰ ਦੀ ਵਾਗਡੋਰ ਆਈ ਸੀਗੀ, ਉਹ ਆਪਣਾ ਰੋਲ ਕਿਸ ਤਰ੍ਹਾਂ ਨਿਭਾ ਰਹੇ ਨੇ, ਉਹਨਾਂ ਦੀ ਭੂਮਿਕਾ ਅੱਜ ਸਮਾਜ ਵਿੱਚ ਕਿਸ ਤਰ੍ਹਾਂ ਹੈ, ਸਾਨੂੰ ਸੋਚਣਾ ਪਵੇਗਾ। ਦੋ ਸਾਹਿਬ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪਰੰਤੂ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਜਾਂਦੇ ਹੋਏ ਸਾਡੇ ਨੌਜਵਾਨਾਂ ਨੂੰ, ਸਾਡੇ ਦੇਖ ਰਹੇ ਦੇਸ਼ ਵਿਦੇਸ਼ਾਂ ਬੈਠੇ ਦਰਸ਼ਕ ਜਿਹੜੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਮੇਰਾ ਸੁਨੇਹਾ ਇਹ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਹਿਲਾਂ ਨੂੰ, ਦਮਦਮਾ ਸਾਹਿਬ ਦੀ ਧਰਤੀ 'ਤੇ ਜਦੋਂ ਗੁਰੂ ਪਾਤਸ਼ਾਹ ਜੀ ਦੇ ਮਹਿਲਾਂ ਨੇ ਪੁੱਛਿਆ ਸੀ ਕਿ ਕਿਤੇ ਸਾਹਿਬਜ਼ਾਦੇ ਨਜ਼ਰ ਹੀ ਨਹੀਂ ਪੈਂਦੇ, ਅਤੇ ਸੰਗਤ ਵੱਲ ਇਸ਼ਾਰਾ ਕਰਕੇ ਗੁਰਦੇਵ ਪਾਤਸ਼ਾਹ ਜੀ ਨੇ ਕਿਹਾ ਸੀ, ਇਨ ਪੁੱਤਰ ਨਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਨੌਜਵਾਨਾਂ ਨੂੰ ਵੇਖਣਾ ਪਵੇਗਾ ਕਿ ਗੁਰੂ ਪਾਤਸ਼ਾਹ ਜੀ ਨੇ ਸਾਡੀ ਹੋਂਦ ਨੂੰ ਬਚਾਉਣ ਵਾਸਤੇ, ਸਾਡੀ ਦਸਤਾਰ ਨੂੰ ਬਚਾਉਣ ਵਾਸਤੇ, ਸਾਡੀ ਆਜ਼ਾਦੀ ਵਾਸਤੇ ਆਪਣਾ ਸਰਬੰਸ ਮਸੂਮ ਜਿੰਦਾ ਵਾਰ ਦਿੱਤੀਆਂ। ਜੇ ਅੱਜ ਅਸੀਂ ਸੁੱਖਾਂ ਦੇ ਆਨੰਦ ਮਾਣ ਰਹੇ ਹਾਂ ਤਾਂ ਗੁਰੂ ਪਾਤਸ਼ਾਹ ਜੀ ਦੀਆਂ ਕੁਰਬਾਨੀਆਂ ਹੈ। ਨੌਜਵਾਨਾਂ ਨੂੰ ਆਪਣੇ ਵਿਰਸੇ ਦੇ ਨਾਲ ਜੁੜਨਾ ਪਵੇਗਾ, ਆਪਣੇ ਵਿਰਸੇ 'ਤੇ ਮਾਣ ਕਰਨਾ ਪਵੇਗਾ, ਅਤੇ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਵੀ ਆਪਣੇ ਫਰਜ਼ਾਂ ਦੀ ਪਹਿਚਾਣ ਕਰਨੀ ਪਵੇਗੀ ਕਿ ਜੇ ਉਹਨਾਂ ਦੀ ਉਂਗਲੀ ਪਕੜ ਕੇ ਗੁਰਦੁਆਰੇ ਜਾ ਰਿਹਾ ਬੱਚਾ ਕਿ ਉਹਦੇ ਸਿਰ 'ਤੇ ਦਸਤਾਰ ਹੈਗੀ ਆ, ਕਿ ਉਹਦੇ ਸਿਰ 'ਤੇ ਆਪਣੇ ਕੇਸ ਹੈਗੇ ਨੇ, ਉਹ ਸਿੱਖੀ ਸਰੂਪ ਨੂੰ ਸਾਂਭੀ ਬੈਠਾ ਹੈ। ਜੇ ਨਹੀਂ ਸਾਂਭੀ ਬੈਠਾ ਤਾਂ ਅੱਜ ਆਪਾਂ ਯਤਨ ਕਰੀਏ ਕਿ ਆਪਣੇ ਬੱਚਿਆਂ ਦੇ ਸਿਰਾਂ 'ਤੇ ਕੇਸ ਅਤੇ ਦਸਤਾਰਾਂ ਸਜਾਈਏ। ਇਹ ਜਿੱਥੇ ਸਾਹਿਬਜ਼ਾਦਿਆਂ ਦੇ ਅਸੀਂ ਸ਼ਹਾਦਤਾਂ ਦੇ ਦਿਨ ਮਨਾ ਰਹੇ ਹਾਂ, ਸਾਡੇ ਮਨਾਏ ਹੋਏ ਗੁਰਪੁਰਬ ਸ਼ਹੀਦੀ ਦਿਹਾੜੇ ਤਦ ਹੀ ਸਾਰਥਕ ਆ ਜਿਨ੍ਹਾਂ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਗੁਰੂ ਪਾਤਸ਼ਾਹ ਜੀ ਨੇ ਅਤੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਸੀ। ਅਸੀਂ ਉਹਨਾਂ ਪੂਰਨਿਆਂ 'ਤੇ ਚੱਲਣ ਦਾ ਅੱਜ ਪ੍ਰਣ ਕਰੀਏ। ਇਹ ਸਭ ਸਾਡੇ ਮਨਾਏ ਹੋਏ ਦਿਹਾੜੇ ਤਦ ਹੀ ਸਫਲ ਆ ਜੇ ਅਸੀਂ ਸਿੱਖੀ ਸਿਧਾਂਤਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਦੇ ਸਾਹਿਬ, ਤੁਸੀਂ ਬੜਾ ਸੋਹਣਾ ਇੱਕ ਪੜਾਅ ਸਾਡੇ ਸਾਹਮਣੇ ਖੋਲ੍ਹ ਕੇ ਰੱਖ ਦਿੱਤਾ ਹੈ। ਹੁਣ ਫੈਸਲਾ ਸਾਡੀ ਸੰਗਤ ਨੇ ਕਰਨਾ ਹੈ, ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਵਿੱਚੋਂ ਸਾਹਿਬਜ਼ਾਦਿਆਂ ਦੇ ਦੀਦਾਰ ਕਰਨੇ ਹਨ ਜਾਂ ਫਿਰ ਆਪਣੇ ਬੱਚਿਆਂ ਵਿੱਚੋਂ ਕੇਵਲ ਅਤੇ ਕੇਵਲ ਅੱਜ ਦੇ ਫਿਲਮੀ ਕਲਾਕਾਰਾਂ ਦੇ ਦੀਦਾਰ ਕਰਨੇ ਨੇ, ਫੈਸਲਾ ਤੁਸੀਂ ਕਰਨਾ ਹੈ ਦੋਸਤੋ। ਸੋ ਇਹ ਸਾਂਝੀ ਸਾਡੇ ਅਤਿ ਸਤਿਕਾਰਯੋਗ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਜਗਜੀਤ ਸਿੰਘ ਦੋਧੇ, ਜਿਨ੍ਹਾਂ ਨੇ ਬਾਖੂਬੀ ਢੰਗ ਦੇ ਨਾਲ ਇੱਕ ਇੱਕ ਪਰਤ ਨੂੰ ਖੋਲ੍ਹ ਕੇ ਸਾਡੇ ਸਾਹਮਣੇ ਰੱਖ ਦਿੱਤਾ ਹੈ। ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਆਸ ਕਰਦੇ ਹਾਂ ਤੁਹਾਡੇ ਫੋਨ ਕਾਲ ਸਾਨੂੰ ਇਸੇ ਤਰ੍ਹਾਂ ਉਤਸ਼ਾਹਿਤ ਕਰਦੇ ਰਹਿਣਗੇ, ਹੌਸਲਾ ਦਿੰਦੇ ਰਹਿਣਗੇ, ਤਾਂ ਜੋ ਅਸੀਂ ਹੋਰ ਇਹੋ ਜਿਹੇ ਵਿਸ਼ਿਆਂ ਨੂੰ ਛੂ ਕੇ, ਵਿਸ਼ਿਆਂ ਨੂੰ ਖੋਲ੍ਹ ਕੇ ਤੁਹਾਡੇ ਰੂਬਰੂ ਕਰਦੇ ਰਹੀਏ, ਇੱਕ ਨਵਾਂ ਹੱਲ ਨਿਕਲ ਸਕੇ, ਇੱਕ ਅੱਛਾ ਸਮਾਜ ਹਿੱਸ ਸਕੀਏ, ਗੁਰੂ ਨਾਨਕ ਪਾਤਸ਼ਾਹ ਦੀ ਗੱਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਘਰ ਘਰ ਕੀਤੀ ਜਾ ਸਕੇ। ਤੁਹਾਡਾ ਤਹਿ ਦਿਲੋਂ ਧੰਨਵਾਦ ਦੋਦੇ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।